ਭਜਨ ਆ ਉਧਰ ਚੱਕਦੇ ਤੂੰ ਚੱਕਦੇ ਤੇਰੇ ਵਾਲੇ ਅਜੇ ਵੀ ਹਜੇ ਜਗ੍ਹਾ ਇਹ ਬਹਿ ਗਈ ਬਤਰ ਬਾਹਰ ਦਾ ਚੱਲ ਦੇ ਲੈ ਗੱਲ ਹੋ ਕੇ ਆ ਬਾਹਰ ਸੱਦ ਲਾਂਗੇ ਤੂੰ ਠੀਕ ਆ ਜੂਗਾ ਤੂੰ ਆਈ ਜੇ ਆਪਦੇ ਟਾਈਮ ਨਾ ਹੋ ਉੱਥੋਂ ਅੰਦਰੋਂ ਕੱਢ ਲੈ ਆ ਜਿਹੜਾ ਰਕਸ਼ਾ ਵਾਲਾ ਓਹੋ ਉਹਨਾਂ ਦੇ ਫੂਡ ਵਾਲੇ ਹੈ ਜਿਹੜਾ ਟਰੈਕਟਰ ਜਾਊਗਾ ਉੱਥੇ ਹੀ ਫੂਡ ਵਾਲੇ ਨੂੰ ਚਲਾ ਦਿਓ ਉਹ ਕਦੋਂ ਨੋਆ ਜਿਹੜਾ ਟਰਾਲਾ ਉਹ ਕੋਨਾ ਕਰਾਂ ਮਾੜਾ ਇਹ ਡਾਇਰੈਕਟ ਆ ਗਏ ਇਹ ਚੱਲਦੇ ਹਨ ਨਾ ਬਿਜਲੀ ਚਾਲੂ ਕਰਾ ਲਾਂਗੇ ਅਸੀਂ ਅੱਗੇ ਉਧਰ ਬਣਾਇਆ ਨਾ ਅਸੀਂ ਉਹਨੂੰ ਲੋੜ ਨਹੀਂ ਆਪ ਹੀ ਰਾਤ ਧੱਕੇ ਨਾਲ ਕਰਨਾ ਤੇ ਇਹਨਾਂ ਨੂੰ ਪਤਾ ਉਹ ਨਹੀਂ ਲਾਉਂਦੇ ਪਰ ਆਪ ਨੂੰ ਬੜਾ ਫਾਇਦਾ ਉਹ ਹੈ ਰੇਡੀਅਮ ਲਾਈਟਾਂ ਤਿਰੰਜਾ ਦਾ ਅਸੀਂ ਲੈ ਜੰਨੇ ਤਿਰੰਜਾ ਦਾ ਅਸੀਂ ਲੈ ਜੰਨੇ ਆਓ ਇਹ ਲਾਈਨ ਚਾਬੀ ਦੀ ਹੁਣ ਨੀਚੇ ਦੇ ਸੂਟ ਵਾਲਾ ਕੱਪੜੇ ਮੈਂ ਕੱਪੜਿਆਂ ਦੇ ਰੰਗ ਤੇਰੇ ਸਾਹਮਣੇ ਕਿੰਨੇ ਰੰਗ ਹੁੰਦੇ ਸਾਡੇ ਆ ਕੀ ਹੈ ਗਿਣਤੀ ਦੇ ਇੱਕ ਚਿੱਟੇ ਕਮੀਪੇ ਮਤ ਰੰਗ ਇੱਕ ਨੀਲਾ ਹਰਾ ਤੇ ਕਾਲਾ ਤੇ ਇੱਕ ਚਿੱਟਾ ਚਾਰ ਰੰਗ ਉਹਦੇ ਇੱਕ ਲਾਲ ਹੋ ਗਿਆ ਪੰਜ ਹੋ ਗਏ ਹਾਂ ਮਾਤਾ ਗਿਣਤੀ ਦੇ 4-5 ਰੰਗ ਆ ਚਾਰ ਪੰਜ ਰੰਗ ਨਾ ਨਹੀਂ ਜੀ ਇਹਨਾਂ ਕੋ ਗੁਲਾਬੀ ਚ ਅੱਖ ਪਿੱਛੇ ਬੱਚਿਆਂ ਨੇ ਹਨਾ ਇਹ ਵਾਲਾ ਪਿੰਕ ਇਹ ਵਾਲਾ ਪਿੰਕ